सत श्री अकाल, मैं तुहाडा लखविंदर सिंह जी। आज मेरे चैनल ते नवे, मेरे चैनल सबसक्राइब कर लो, बेल आइकन का बटन दबा दो ਤਾਂ ਜੋ ਵੀਡੀਓ ਦੀ ਆਉਣ ਵਾਲੀ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚਦੀ ਰਹੇ। ਜੇ ਆਪ ਜੀ ਚਾਹੁੰਦੇ ਮੈਂ ਕਿਸੇ ਸੌਂਗ ਤੇ ਰਿਐਕਸ਼ਨ ਦਵਾਂ ਤੇ ਇਹ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈ, ਅੱਜ ਵੀ ਇੰਸਟਾਗ੍ਰਾਮ ਤੇ ਲਿੰਕ ਸੈਂਡ ਕਰ ਸਕਦੇ ਹੋ, ਮੈਂ ਉਸ ਸੌਂਗ ਤੇ ਜ਼ਰੂਰ ਰਿਐਕਸ਼ਨ ਦਵਾਂਗਾ। ਸੋ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਉਹ ਵੀਡੀਓ ਹੈ ਬੱਬੂ ਮਾਨ ਜੀ ਤੇ ਸਦੀਕ ਮੁਹੰਮਦ ਸਾਹਿਬ ਜੀ ਦਾ ਜੋ ਇਸ਼ਕਪੁਰੇ ਦਾ ਦੂਜਾ ਪਾਰਟ ਹੈ, ਉਹਦਾ ਅਸੀਂ ਰਿਐਕਸ਼ਨ ਲੈ ਕੇ ਆਏ ਹਾਂ। ਆਓ ਨਾਲ ਦੀ ਨਾਲ ਆਪਾਂ ਸੌਂਗ ਨੂੰ ਦੇਖਣਾ ਕਰਦੇ ਹਾਂ ਤੇ ਨਾਲ ਦੀ ਨਾਲ ਸੌਂਗ ਤੇ ਰਿਐਕਸ਼ਨ ਕਰਦੇ ਹਾਂ। ਆਓ ਸੌਂਗ ਨੂੰ ਦੇਖਣਾ ਕਰੀਏ। लॉकडाउन दे दिन नी बल्लिए ते पिंडे मेरा डेरा आके वेख कबूतर मेरे आजा नखरो फेरा। मेरी सोच ते मेरा कबूतर दोवें कट्ठे उड़दे आजा दिखावा तैनू किदां वेजिटेबल गुड दे। राज महादे बाग दिखावा रुखा नू लगण मखाने आजा इश्क बुरे विच सुनिए मैं किस दीक दे गाने। ते किकरा लगिया ने आप बह के तुके पोरांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। की जीरी हुण बिकणो हट गई दर्द नू बह के गुन्नांगे। चार खेत मक्की दे कर ले बह के कुकड़ियां पुन्नांगे। कणक जीरी हुण बिकणो हट गई दर्द नू बह के गुन्नांगे। चार खेत मक्की दे कर ले बह के कुकड़ियां पुन्नांगे। बदल में तू बिजली रल के गेत विच कोरांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। शौक मेरे ने अथरे जट्टिए तरजेगी तू लाके नी। जितन चकणों फोन हट गया मर जाएगी कुछ खा के नी। शौक मेरे ने अथरे जट्टिए तर जाएगी तू लाके नी। जितन चकणों फोन हट गया मर जाएगी कुछ खा के नी। तेरे ते मेरे हत्था दियां बैकेली कां जोड़ांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। तू अपना शेर लिया जट्टिए नी आप बकरी बना के तोरांगे। ਇਹ ਸੀ ਯਾਰ ਸੌਂਗ ਤੇ ਜੋ ਇਹਨਾਂ ਦਾ ਪਹਿਲਾ ਸੀਜ਼ਨ ਹੈ ਉਹਦੇ ਵਿੱਚ ਬੱਬੂ ਮਾਨ ਜੀ ਨੇ ਇਕੱਲਾ ਗਾਇਆ ਹੋਇਆ ਇਹ ਸੌਂਗ ਨੂੰ। ਇਸ ਨੂੰ
ਤੇ ਇਸ Song ਦੇ ਵਿੱਚ ਨਾਲ ਮੁਹੰਮਦ ਸਦੀਕ ਸਾਹਿਬ ਜੀ ਨੇ ਵੀ, ਨਾਲ ਬੱਬੂ ਮਾਨ ਜੀ ਨੇ, ਦੋਨਾਂ ਨੇ ਇਕੱਠਿਆਂ ਨੇ ਗਾਇਆ ਹੋਇਆ ਹੈ। ਬਹੁਤ ਹੀ ਪਿਆਰਾ Song ਤੇ ਬਹੁਤ ਹੀ ਪਿਆਰਾ ਕਹਿ ਲਈਏ ਕਿ ਮਿਊਜ਼ਿਕ ਦਿੱਤਾ ਹੋਇਆ ਹੈ। ਜਿਹੜਾ ਮਿਊਜ਼ਿਕ ਕਹਿ ਲਈਏ 올ਡ ਜ਼ਮਾਨੇ ਦਾ, ਪੁਰਾਣੇ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਕੋਈ ਟਰੈਕਟਰਾਂ ਤੇ ਲਾ ਕੇ ਸੁਣਦਾ ਹੁੰਦਾ ਸੀ ਜਾਂ ਰੇਡੀਓ ਦੇ ਵਿੱਚ ਚੱਲਦਾ ਹੁੰਦਾ ਸੀ, ਉਸ ਤਰੀਕੇ ਦੇ ਜਦੋਂ ਗਾਣੇ ਆਉਂਦੇ ਹੁੰਦੇ ਸੀ, ਇਸ ਤਰੀਕੇ ਦਾ ਇਸ Song ਦੇ ਵਿੱਚ ਮਿਊਜ਼ਿਕ ਦਿੱਤਾ ਹੋਇਆ ਜੋ ਪੁਰਾਣੇ 올ਡ ਜ਼ਮਾਨੇ ਦਾ ਸੀ। ਤੇ ਗਾਣੇ ਦੇ ਵਿੱਚ ਗੱਲ ਕੀਤੀ ਹੈ ਕਿ ਤੂੰ ਆਪਣਾ ਸ਼ੇਰ ਲਿਆ ਜੱਟੀਏ, ਅਸੀਂ ਬੱਕਰੀ ਬਣਾ ਕੇ ਤੋਰਾਂਗੇ। ਕਹਿੰਦੇ ਤੂੰ ਸ਼ੇਰ ਲੈ ਕੇ ਆਈ, ਅਸੀਂ ਬੱਕਰੀ ਬਣਾ ਕੇ ਤੋਰਾਂਗੇ। ਤੇ ਯਾਦ ਰੱਖਿਓ, ਤੁਹਾਡੇ ਅੰਦਰ ਇੰਨੀ ਕਾਮਨ ਸੈਂਸ ਹੋਣੀ ਚਾਹੀਦੀ ਹੈ, ਇੰਨਾ ਤੁਹਾਡਾ IQ ਲੈਵਲ ਉੱਚਾ ਹੋਣਾ ਚਾਹੀਦਾ ਹੈ ਕਿ ਕੋਈ ਤੁਹਾਡੇ ਸਾਹਮਣੇ ਵੀ ਆਵੇ ਨਾ ਤੇ ਤੁਹਾਨੂੰ ਬੰਦੇ ਦੀ ਪਹਿਚਾਣ ਆ ਜਾਵੇ ਕਿ ਇਹ ਸ਼ੇਰ ਹੈ ਕਿ ਇਹ ਬੱਕਰੀ ਹੈ। ਤੇ ਇਸ ਕਰਕੇ ਆਪਣੇ IQ ਲੈਵਲ ਨੂੰ ਇੰਨਾ ਉੱਚਾ ਕਰਨਾ ਕਰੋ ਕਿ ਤੁਸੀਂ ਬੰਦੇ ਦਾ ਚਿਹਰਾ ਵੇਖ ਕੇ, ਬੰਦੇ ਦੀ ਸ਼ਕਲ ਵੇਖ ਕੇ ਬੰਦੇ ਦਾ ਦਿਲ ਪੜ੍ਹ ਲਵੋ ਕਿ ਯਾਰ ਇਹ ਸ਼ੇਰ ਹੈ ਕਿ ਬੱਕਰੀ ਹੈ। ਕਿ ਇਸ ਤਰੀਕੇ ਦੇ ਨਾਲ ਵੀ ਆਪਾਂ ਇਹਦੀ ਗੱਲ ਕਰ ਸਕਦੇ ਹਾਂ ਕਿ ਆਪਣੇ ਆਪ ਨੂੰ ਐਡਾ ਉੱਚਾ ਕਰ ਲੈਣਾ, ਅਗਲੇ ਦੀ ਪਹਿਚਾਣ ਕਰ ਲੈਣੀ ਕਿ ਇਹ ਬੱਕਰੀ ਹੈ ਜਾਂ ਸ਼ੇਰ ਹੈ। ਕਿਉਂਕਿ ਯਾਦ ਰੱਖਿਓ, ਕਈ ਗੱਲਾਂ ਕਰਨ ਵਾਲੇ ਗਾਲੜੀ ਬੜੇ ਹੁੰਦੇ ਨੇ, ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇਣ ਵਾਲੇ ਬੰਦੇ ਹੁੰਦੇ ਨੇ। ਉਹਨਾਂ ਦਾ ਪਿੱਛੇ ਜੀਵਨ ਦੀ ਝਾਤ ਮਾਰੋਗੇ ਜਾਂ ਉਹਨਾਂ ਦਾ ਪਿੱਛੇ ਕਰੈਕਟਰ ਦੇਖੋਗੇ ਜਾਂ ਕਿਸੇ ਪੱਖ ਤੋਂ ਵੀ ਦੇਖੋਗੇ ਤੇ ਉਹ ਨਿਕੰਮੇ ਹੁੰਦੇ ਨੇ, ਉਹਨਾਂ ਵਿੱਚ ਕੁਆਲਿਟੀ ਖੁਦ ਨਹੀਂ ਹੁੰਦੀ, ਬਸ ਉਹ ਗੱਲਾਂ ਦੇ ਗਾਲੜੀ ਹੁੰਦੇ ਨੇ। ਤੇ ਯਾਦ ਰੱਖਿਓ, ਜੀਵਨ ਦੇ ਵਿੱਚ ਇਕੱਲਾ ਗੱਲਾਂ ਦੇ ਗਾਲੜੀ ਨਾ ਬਣਿਓ। ਜਿੰਨੀ ਤੁਸੀਂ ਸਟੇਟਮੈਂਟ ਦਿੰਦੇ ਹੋ ਉਨੀ ਕੁ ਸਟੇਟਮੈਂਟ ਦਿਓ ਜਿੰਨਾ ਕੁ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ ਨੇ, ਤੇ ਜਿੰਨਾ ਕੁ ਤੁਹਾਡੀਆਂ ਲੱਤਾਂ ਭਾਰ ਚੱਲਣਗੀਆਂ ਉਨੀ ਕੁ ਸਟੇਟਮੈਂਟ ਦਿਓ। ਜੇ ਉਹਦੇ ਨਾਲੋਂ ਵੱਧ ਸਟੇਟਮੈਂਟ ਦੇ ਦੋਗੇ ਉਹਦਾ ਨਤੀਜਾ ਵੀ ਫਿਰ ਤੁਹਾਨੂੰ ਭੁਗਤਣਾ ਪਵੇਗਾ। ਇਸ ਕਰਕੇ ਉਨੀ ਕੁ ਸਟੇਟਮੈਂਟ ਦਿਓ ਜਿੰਨਾ ਕੁ ਨਤੀਜਾ ਤੁਸੀਂ ਭੁਗਤ ਸਕਦੇ ਹੋ, ਭਾਵ ਕਿ ਜਿੰਨਾ ਕੁ ਲੱਤਾਂ ਤੁਹਾਡੇ ਭਾਰ ਚੱਲਦੀਆਂ। ਗੱਲ ਕੀਤੀ ਹੈ ਕਿ ਤੂੰ ਬੱਦਲ ਬਣ ਜਾ, ਮੈਂ ਬਿਜਲੀ ਬਣ ਜਾ, ਆਪਾਂ ਬਹਿ ਕੇ ਖੇਤ ਦੇ ਵਿੱਚ ਭੋਰਾਂਗੇ। ਇੱਥੇ ਯਾਰ ਤੁਸੀਂ ਇੱਕ ਦੂਜੇ ਵਾਸਤੇ ਇੱਕ ਦੂਜੇ ਦਾ ਪਾਰਟ ਬਣ ਜਾਂਦੇ ਹੋ, ਇੱਕ ਦੂਜੇ ਦਾ ਹਿੱਸਾ ਬਣ ਜਾਂਦੇ ਹੋ। ਜੇ ਤੁਹਾਡੇ ਅੰਦਰ ਇੰਨਾ ਪਿਆਰ ਹੁੰਦਾ ਹੈ ਤੇ ਉਹ ਯਾਦ ਰੱਖਿਓ, ਉਹ ਪਿਆਰ ਤਾਂ ਹੀ ਬਣਿਆ ਰਹਿੰਦਾ ਹੈ ਜੇ ਤੁਹਾਡੇ ਰਿਸ਼ਤੇ ਦੇ ਵਿੱਚ ਰਿਐਲਿਟੀ ਹੋਵੇ। ਤੇ ਜੇ ਤੁਹਾਡੇ ਰਿਸ਼ਤੇ ਦੇ ਵਿੱਚ ਰਿਐਲਿਟੀ ਨਹੀਂ ਹੈਗੀ, ਜੇ ਤੁਹਾਡੇ ਰਿਸ਼ਤੇ ਦੇ ਵਿੱਚ ਸੱਚਾਈ ਨਹੀਂ ਹੈਗੀ, ਤੇ ਇੱਕ ਨਾ ਇੱਕ ਦਿਨ ਤੁਹਾਡਾ ਪਿਆਰ ਵੀ ਟੁੱਟ ਜਾਵੇਗਾ। ਤੇ ਇਸ ਕਰਕੇ ਜਿੱਥੇ ਵੀ ਰਿਸ਼ਤਾ ਬਣਾਉਣਾ ਹੈ ਉੱਥੇ ਤੁਸੀਂ ਰਿਐਲਿਟੀ ਰੱਖ ਕੇ ਰਿਸ਼ਤਾ ਬਣਾਇਓ, ਕਦੇ ਵੀ ਫੇਕ ਰਿਐਲਿਟੀ ਨਾ ਦੱਸਿਓ। ਕਿਉਂਕਿ ਜਿਸ ਦਿਨ ਫੇਕ ਰਿਐਲਿਟੀ ਪਤਾ ਲੱਗਦੀ ਹੈ, ਇਹਨਾਂ ਪੱਖਾਂ ਤੋਂ ਇੱਕ ਕਹਿ ਲਈਏ ਕਿ ਜਿਹਨੂੰ ਕਹਿ ਦਿੰਦੇ ਆ ਅਸੀਂ ਦਿਲ ਟੁੱਟਦਾ ਹੈ। ਇਸ ਕਰਕੇ ਕਦੀ ਵੀ ਕਿਸੇ ਨੂੰ ਧੋਖੇ ਦੇ ਵਿੱਚ ਨਾ ਰੱਖੋ, ਕਦੀ ਵੀ ਕਿਸੇ ਨੂੰ ਫੇਕ ਰਿਐਲਿਟੀ ਨਾ ਦੱਸੋ। ਹਾਂ, ਸਾਹਮਣੇ ਦੱਸ ਦਿਓ ਕਿ ਹਾਂ ਵੀ ਮੈਂ ਇਹੋ ਜਿਹਾ ਹਾਂ, ਜੇ ਮੇਰੇ ਨਾਲ ਲਾਉਣੀ ਆ ਠੀਕ ਹੈ, ਨਹੀਂ ਲਾਉਣੀ ਤਾਂ ਵੀ ਠੀਕ ਹੈ। ਇਸ ਕਰਕੇ ਫੇਕ ਰਿਐਲਿਟੀ ਜਦੋਂ ਨਹੀਂ ਰੱਖੋਗੇ ਫਿਰ ਤੁਸੀਂ ਰਿਲੈਕਸ ਰਹਿਣਾ ਸਿੱਖ ਜਾਓਗੇ। ਫਿਰ ਤੁਹਾਡੇ ਜੀਵਨ ਦੇ ਵਿੱਚ ਸਟ੍ਰੈਚ, ਤੁਹਾਡੇ ਜੀਵਨ ਦੇ ਵਿੱਚ ਟੈਨਸ਼ਨ ਨਹੀਂ ਹੋਊਗੀ। ਤੁਹਾਨੂੰ ਪਤਾ ਕਿਉਂਕਿ ਮੈਂ ਫੇਕ ਨਹੀਂ ਕਿਸੇ ਨੂੰ ਕੁਝ ਦੱਸਿਆ ਹੋਇਆ, ਜੋ ਦੱਸਿਆ ਸੱਚ ਦੱਸਿਆ ਤੇ ਸਾਹਮਣੇ ਆ। ਇਸ ਕਰਕੇ ਬਹੁਤ ਹੀ ਪਿਆਰਾ Song ਸੀ। ਆਪ ਜੀ ਦੱਸਣਾ ਕਰਨਾ ਆਪ ਜੀ ਨੂੰ Song ਕਿਵੇਂ ਦਾ ਲੱਗਾ, ਆਪ ਜੀ ਨੇ ਮੇਰਾ ਦਿੱਤਾ ਹੋਇਆ ਰਿਐਕਸ਼ਨ ਕਿਵੇਂ ਦਾ ਲੱਗਾ। ਜੇ ਆਪ ਜੀ ਮੇਰੇ ਚੈਨਲ ਤੇ ਨਵੇਂ, ਮੇਰੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚਦੀ ਰਹੇ। तो अगली वीडियो लेके बहुत जल्दी मिलते हैं, तब तक के लिए सत श्री अकाल।